ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰਮਤਿ ਅਨੁਸਾਰ ਭਰਮ ਦਾ ਅਰਥ ਭੁਲੇਖਾ, ਵਹਿਮ ਜਾਂ ਗਿਆਨਤਾ, ਦੁਰਮਤ, ਦੁਬਿਧਾ ਹੈ। ਇਹ ਉਹ ਅਵਸਥਾ ਹੈ ਜਦੋਂ ਇਨਸਾਨ ਅਸਲੀਅਤ ਨੂੰ ਛੱਡ ਕੇ ਝੂਠ ਨੂੰ ਸੱਚ ਮੰਨਣ ਲੱਗ ਜਾਂਦਾ ਹੈ। ਜਦੋਂ ਤੁਸੀਂ ਕਹਿੰਦੇ ਹੋ ਭਰਮ ਦੀ ਗੱਲ ਕਰਦੇ ਹੋ ਤਾਂ ਇਸ ਦਾ ਅਧਿਆਤਮਕ ਪੱਖ ਕੁਝ ਇਸ ਤਰ੍ਹਾਂ ਹੈ। ਭਰਮ ਕੀ ਹੈ? ਗੁਰਬਾਣੀ ਵਿੱਚ ਭਰਮ ਨੂੰ ਇੱਕ ਅਜਿਹੀ ਕੰਧ ਜਾਂ ਪਰਦਾ ਦੱਸਿਆ ਗਿਆ ਹੈ ਜੋ ਜੀਵ ਅਤੇ ਪਰਮੇਸ਼ਰ ਦੇ ਪਹਿਲਾਂ ਦਾ ਜੀਵ ਦੇ ਆਪਣੇ ਵਿੱਚ ਇੱਕ ਪਰਦਾ ਹੈ, ਜਿਸ ਨਾਲ ਇਹ ਆਪਣੇ ਆਪ ਨੂੰ ਸਮਝਦਾ ਨਹੀਂ ਕਿ ਮੈਂ ਕੌਣ ਹਾਂ। ਇਹ ਆਪਣੇ ਮੂਲ ਨੂੰ ਪਛਾਣਦਾ ਨਹੀਂ ਹੈਗਾ ਤੇ ਇਹ ਆਪਣੇ ਆਪ ਨੂੰ ਸਰੀਰ ਸਮਝਦਾ ਹੈਗਾ। ਸਰੀਰ ਸਮਝਣ ਦੇ ਕਰਕੇ ਇਹ ਜੰਮਦਾ ਮਰਦਾ ਹੈ। ਮਾਇਆ ਦਾ ਪ੍ਰਭਾਵ ਇਸ ਨਾਸ਼ਵੰਤ ਸੰਸਾਰ ਨੂੰ ਸਦੀਵੀ ਪਰਮਾਨੈਂਟ ਮੰਨ ਲੈਂਦਾ ਹੈ। ਇਹ ਸਭ ਤੋਂ ਵੱਡਾ ਭਰਮ ਹੈਗਾ। ਆਪਣੇ ਆਪ ਨੂੰ ਸੱਚ ਨਾਲੋਂ ਅਲੱਗ ਸਮਝਣਾ ਵੀ ਭਰਮ ਹੀ ਹੈ। ਭਰਮ ਦਾ ਪ੍ਰਭਾਵ ਕੀ ਹੁੰਦਾ ਹੈ? ਭਰਮ ਵਿੱਚ ਫਸਿਆ ਮਨੁੱਖ ਹਮੇਸ਼ਾ ਡਰ ਅਤੇ ਚਿੰਤਾ ਵਿੱਚ ਰਹਿੰਦਾ ਹੈ। ਜਿਵੇਂ ਹਨੇਰੇ ਵਿੱਚ ਪਈ ਰੱਸੀ ਸੱਪ ਜਾਪਦੀ ਹੈ, ਉਵੇਂ ਹੀ ਅਗਿਆਨਤਾ ਵਿੱਚ ਸਾਨੂੰ ਸੰਸਾਰ ਦੇ ਦੁੱਖ ਸੁੱਖ ਅਸਲੀ ਲੱਗਦੇ ਹਨ। ਭਰਮੇ ਭੁੱਲਾ ਸਾਖਤ ਅੰਧ ਗਵਾਰ। ਹੁਣ ਜਿਹੜਾ ਭਰਮ ਦੇ ਬਲ ਵਿੱਚ ਭੁੱਲਿਆ ਹੁੰਦਾ ਹੈ ਉਹ ਸਾਖਤ ਹੁੰਦਾ ਹੈ, ਅਗਿਆਨੀ ਹੁੰਦਾ ਅਤੇ ਗਵਾਰ ਹੁੰਦਾ ਹੈਗਾ, ਕਿਉਂਕਿ ਸੱਚ ਨੂੰ ਜਾਣਦਾ ਨਹੀਂ ਹੁੰਦਾ। ਤੇ ਭਰਮ ਜਿਹੜਾ ਦੂਰ ਉਹ ਗੁਰੂ ਦੇ ਗਿਆਨ ਤੋਂ ਬਗੈਰ, ਹੁਕਮ ਨੂੰ ਸਮਝਣ ਤੋਂ ਬਗੈਰ ਉਹ ਭਰਮ ਦੂਰ ਨਹੀਂ ਹੁੰਦਾ। ਮੁੱਖ ਵਿਚਾਰ ਭਰਮ ਅਗਿਆਨਤਾ, ਸੱਚ ਨੂੰ ਨਾ ਪਛਾਣ ਸਕਣਾ। ਤੇ ਇਸ ਤੋਂ ਛੁਟਕਾਰਾ ਕਿਵੇਂ ਹੋ ਸਕਦਾ ਹੈ? ਗੁਰਬਾਣੀ ਇਹਦੇ ਬਾਰੇ ਕੀ ਕਹਿੰਦੀ ਹੈ, ਇਸ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਭਗਤ ਕਬੀਰ ਜੀ ਦਾ ਬਚਨ ਹੈ, ਕਬੀਰ ਏਕ ਮਰੰਤੇ ਦੋ ਮੂਏ, ਦੋਏ ਮਰੰਤੇ ਚਾਰ, ਚਾਰ ਮਰੰਤੇ ਛੇ ਮੂਏ, ਚਾਰ ਪੁਰਖ ਦੋਏ ਨਾਰ। ਭਗਤ ਕਬੀਰ ਜੀ ਕਹਿੰਦੇ ਹਨ ਕਿ ਜੇ ਆਪਾਂ ਇੱਕ ਨੂੰ ਮਾਰ ਲਈਏ ਤਾਂ ਉਹਦੇ ਨਾਲ ਦੋ ਮਰ ਜਾਂਦੇ ਹਨ। ਭਾਵ ਜੇ ਆਪਾਂ ਭਰਮ ਨੂੰ ਮਾਰ ਲਈਏ ਤੇ ਭਰਮ ਦੇ ਮਰਨ ਦੇ ਨਾਲ ਹੰਕਾਰ ਵੀ ਮਰ ਜਾਂਦਾ ਹੈ। ਚਾਰ ਮਰੰਤੇ ਛੇ ਮੂਏ। ਜੇ ਹੁਣ ਇਹ ਹੰਕਾਰ ਮਰ ਗਿਆ, ਭਰਮ ਮਰ ਗਿਆ ਤੇ ਉਹਦੇ ਨਾਲ ਕਾਮ, ਕ੍ਰੋਧ, ਲੋਭ, ਮੋਹ, ਉਹ ਚਾਰ ਵੀ ਮਰ ਜਾਂਦੇ ਹਨ। ਚਾਰ ਪੁਰਖ ਦੋਏ ਨਾਰ। ਹੁਣ ਚਾਰ ਪੁਰਖ ਹੈਗੇ ਆ, ਕਾਮ, ਕ੍ਰੋਧ, ਲੋਭ, ਮੋਹ, ਇਹ ਚਾਰ ਪੁਰਖ ਹੈਗੇ ਆ ਤੇ ਦੋ ਨਾਰ ਹੈਗੇ ਆ। ਨਾਰਾਂ ਕਿਹੜੀਆਂ ਹੈਗੀਆਂ? ਕਲਪਨਾ ਹੈਗੀ ਆ ਤੇ ਤ੍ਰਿਸ਼ਨਾ ਹੈਗੀ। ਇਹ ਦੋ ਨਾਰਾਂ ਹੈਗੀਆਂ। ਇਸ ਤਰ੍ਹਾਂ ਜੇ ਆਪਾਂ ਭਰਮ ਨੂੰ ਮਾਰ ਲਈਏ ਤਾਂ ਪਹਿਲਾਂ ਇੱਕ ਦੇ ਮਰਨ ਦੇ ਨਾਲ ਦੋ ਮਰਦੇ। ਭਾਵ ਭਰਮ ਨੂੰ ਜੇ ਆਪਾਂ ਅੰਦਰੋਂ ਖਤਮ ਕਰਨਾ ਸ਼ੁਰੂ ਕਰ ਦਈਏ, ਸੱਚ ਦਾ ਗਿਆਨ ਲੈਣਾ ਸ਼ੁਰੂ ਕਰ ਦਈਏ, ਗੁਰਮਤ ਦੀ ਸੋਝੀ ਲੈਣੀ ਸ਼ੁਰੂ ਕਰ ਦਈਏ ਤਾਂ ਉਹਦੇ ਨਾਲ ਇਹ ਜਿਹੜੀ ਅੰਦਰੋਂ ਦੁਰਮਤ ਮਰ ਜਾਂਦੀ ਹੈ। ਜਿਵੇਂ ਕਿ ਸਮਝ ਲਓ ਕਿ ਕੋਈ ਹੁਣ ਕਿਸੇ ਦਰਖਤ ਨੂੰ ਜੇ ਤੁਸੀਂ ਖਤਮ ਕਰਨਾ ਚਾਹੁੰਦੇ ਆ ਤੇ ਉਹਦੀਆਂ ਜੜ੍ਹਾਂ ਹੀ ਕੱਟ ਦਿਓ। ਇਹ ਜਿਹੜਾ ਭਰਮ ਹੈ ਜੜ੍ਹ ਹੈਗੀ ਆ ਤੇ ਇਹਨੂੰ ਜੇ ਜੜ੍ਹ ਨੂੰ ਕੱਟ ਦਈਏ, ਉਹ ਜੜ੍ਹ ਦੇ ਕੱਟਣ ਦੇ ਨਾਲ ਦਰਖਤ ਜਿਹੜਾ ਹੈਗਾ ਹੰਕਾਰ, ਉਹ ਆਪਣੇ ਆਪ ਮਰ ਜਾਂਦਾ ਹੈ। ਉਹ ਜਿਹੜਾ ਜੇ ਸਮਝ ਲਈਏ ਕਿ ਭਰਮ ਜੜ੍ਹ ਨੂੰ ਕੱਟ ਦਿੱਤਾ, ਉੱਪਰ ਦਰਖਤ ਸੁੱਕ ਗਿਆ। ਦਰਖਤ ਦੇ ਅੱਗੇ ਚਾਰ ਟਾਹਣੇ ਹੈਗੇ ਆ, ਕਾਮ, ਕ੍ਰੋਧ, ਲੋਭ, ਮੋਹ, ਉਹ ਵੀ ਸੁੱਕ ਜਾਣੇ ਹੈਗੇ। ਉਹਨਾਂ ਸੁੱਕਣ ਦੇ ਨਾਲ ਫਿਰ ਦੋ ਨਾਰ ਜਿਹੜੀ ਹੈਗੀ ਆ, ਤ੍ਰਿਸ਼ਨਾ ਤੇ ਜਿਹੜੀ ਕਲਪਨਾ ਹੈਗੀ ਆ, ਉਹ ਵੀ ਖਤਮ ਹੋ ਜਾਂਦੀਆਂ ਹਨ। ਇਸ ਕਰਕੇ ਆਪਾਂ ਨੂੰ ਜੇ ਕਿਸੇ ਨੇ ਵੀ ਸੱਚ ਨੂੰ ਸਮਝਣਾ ਹੈ ਤਾਂ ਉਹਨੂੰ ਆਪਣੇ ਅੰਦਰੋਂ ਅਗਿਆਨਤਾ, ਦੁਰਮਤ ਨੂੰ ਮਾਰਨਾ ਪਏਗਾ। ਚੜ੍ਹ ਸਮੇਰ ਢੂੰਡ ਜਬ ਆਵਾ, ਜੇ ਗੜ ਗੜਿਓ ਸੋ ਗੜ ਮੈਂ ਪਾਵਾ। ਭਗਤ ਕਬੀਰ ਜੀ ਕਹਿੰਦੇ ਹਨ ਕਿ ਸਮੇਰ ਜਿਹੜਾ ਹੈ, ਜਿਵੇਂ ਹੁਣ ਆ ਜਿਹੜਾ ਤ੍ਰਿਕੁਟੀ ਹੈਗੀ ਆ, ਇਹਨੂੰ ਸਪਤ ਸ੍ਰਿੰਗ ਵੀ ਕਿਹਾ ਗਿਆ ਹੈਗਾ। ਜਿਹੜੇ ਸਪਤ ਸ੍ਰਿੰਗ ਦਾ ਮਤਲਬ ਇਹਦੇ ਵਿੱਚ ਦੋ ਅੱਖਾਂ ਹੈਗੀਆਂ, ਦੋ ਕੰਨ ਹੈਗੇ, ਦੋ ਨਾਸਕਾਂ ਹੈਗੀਆਂ, ਮੂੰਹ ਹੈਗਾ। ਇਹ ਸੱਤ ਹੈਗੇ, ਇਹਨੂੰ ਸਪਤ ਸ੍ਰਿੰਗ ਕਿਹਾ ਗਿਆ। ਸੱਤਵਾਂ ਸ੍ਰਿੰਗ ਕਹਿ ਲਓ। ਇੱਕ ਸਿੰਘ ਮੋਢਿਆਂ ਦੇ ਉੱਪਰ ਇੱਕ ਸਿੰਘ ਦੀ ਤਰ੍ਹਾਂ ਹੀ ਹੈਗਾ ਹੈ। ਤੇ ਇਹ ਜਿਹੜਾ ਹੈਗਾ, ਕਹਿੰਦੇ ਚੜ੍ਹ ਸਮੇਰ ਢੂੰਡ ਜਬ ਆਵਾ, ਜੇ ਗੜ ਗੜਿਓ ਸੋ ਗੜ ਮੈਂ ਪਾਵਾ। ਕਹਿੰਦੇ ਇਹਨੂੰ ਜਦੋਂ ਢੂੰਡ ਕੇ
ਇਹਦੀ ਖੋਜ ਕੀਤੀ ਤਾਂ ਇੱਥੇ ਤਾਂ ਲੱਭਿਆ ਨਹੀਂ ਹੈਗਾ। ਜੇ ਗੜ ਗੜੇ ਉਸ ਗੜ ਮੇ ਪਾਇਆ, ਪਰ ਜਦੋਂ ਇਹ ਧਿਆਨ ਤ੍ਰਿਕੁਟੀ ਤੋਂ ਅੰਤਰਮੁਖੀ ਬਾਹਰਮੁਖੀ ਤੋਂ ਅੰਤਰਮੁਖ ਧਿਆਨ ਕੀਤਾ ਤੇ ਫਿਰ ਪਤਾ ਲੱਗ ਗਿਆ ਜਿਹੜਾ ਹਿਰਦੇ ਵਿੱਚ ਬੈਠੀ ਆ ਜੋਤ ਹੈਗੀ ਆ, ਉਹਨੇ ਇਹ ਗੜ ਗੜਿਆ ਤੇ ਉਹਦੀ ਸਾਨੂੰ ਕਹਿੰਦੇ ਸਮਝ ਪੈ ਗਈ। तीन लोक खोज करी सुगर लखा एक ठौर, चल कर आप निहारिए जा सम सुंदर न और, जा सम सुंदर न और। ਕਹਿੰਦੇ ਤਿੰਨਾਂ ਲੋਕਾਂ ਦੇ ਵਿੱਚ ਜਿਹੜੇ ਸਿਆਣੇ ਪੁਰਸ਼ ਹੈ ਉਹਨਾਂ ਨੇ ਖੋਜ ਕੀਤੀ ਹੈ ਤੇ ਉਹਨਾਂ ਨੂੰ ਇੱਕ ਠੌਰ ਲੱਭਿਆ ਹੈ, ਉਹਦੇ ਵਰਗਾ ਹੋਰ ਨਹੀਂ ਹੈ, ਉਹਦੇ ਵਰਗਾ ਸੁੰਦਰ ਹੋਰ ਨਹੀਂ ਹੈ, ਪਰ ਜਿਹੜਾ ਉਹਨੂੰ ਖੋਜਦਾ ਹੈਗਾ ਉਹ ਜਿਹੜਾ ਉਹਨੂੰ ਦੇਖਦਾ ਉਹਨੂੰ ਉਹਦੀ ਸਮਝ ਪੈਂਦੀ ਹੈ। ਇਸ ਕਰਕੇ ਜਿੰਨਾ ਮਰਜ਼ੀ ਆਪਾਂ ਗੁਰਬਾਣੀ ਦੇ ਆਨੰਦ ਕਹੀ ਜਾਂਦੇ ਆ, ਆਨੰਦ ਦੀ ਗੱਲ ਕਰਦੇ ਆ, ਪਰ ਜਿਹਨੂੰ ਆਨੰਦ ਆਉਂਦਾ ਹੈ ਉਹਨੂੰ ਹੀ ਪਤਾ ਹੁੰਦਾ ਹੈ। ਆਨੰਦ ਸਭ ਕੋ ਕਹੇ ਆਨੰਦ ਗੁਰ ਤੇ ਪਾਇਆ। ਹੁਣ ਸਤਿਗੁਰ ਤੇ ਨਾਮ ਪਾਇਆ। ਹੁਣ ਜਿਹੜਾ ਅੰਦਰ ਬੈਠਾ ਹੈਗਾ, ਜਿਹੜਾ ਅੰਦਰ ਸਾਹ ਲੈਂਦਾ ਹੈਗਾ, ਉਹਦੇ ਕੋਲੋਂ ਆਨੰਦ ਮਿਲਣਾ ਹੈਗਾ। ਉਹਦੇ ਨਾਲ ਤਾਂ ਕਦੀ ਮਿਲਦੇ ਨਹੀਂ, ਮਿਲਦੇ ਤਾਂ ਆਪਾਂ ਮਾਇਆ ਨੂੰ ਹੈਗੇ, ਤੇ ਮਾਇਆ ਨੂੰ ਮਿਲਣ ਕਰਕੇ ਇੱਥੇ ਆਪਣਾ ਜਿਹੜਾ ਬੁੱਧੀ ਹੈਗੀ ਜਾਂ ਮਨ ਵਿੱਚ ਸ਼ਾਂਤੀ ਹੈਗੀ ਆ। ਅਣਾਣਾ ਰਣ ਰੂਤੋ ਨਰ ਨੇਹੀ ਕਰੇ, ਨਾ ਨਿਵੇ ਨਾ ਫੁਨ ਸੰਚਰੈ, ਧਨ ਜਨਮ ਤਾਹੀ ਕੋ ਗਣੇ, ਮਾਰੇ ਏਕੇ ਤਜ ਜਾਏ ਕਣੇ। ਭਗਤ ਕਬੀਰ ਜੀ ਕਹਿੰਦੇ ਹਨ ਕਿ ਸਭ ਤੋਂ ਵੱਡੀ ਸੂਰਮਤਾਈ ਇਹ ਹੈਗੀ ਆ ਕਿ ਜਿਹੜਾ ਮਨ ਨੂੰ ਜਿੱਤਣ ਦੇ ਵਿੱਚ ਦੇਰੀ ਨਹੀਂ ਕਰਨੀ ਚਾਹੀਦੀ, ਮਨ ਦੇ ਪਿੱਛੇ ਲੱਗੇ ਰਹਿਣਾ ਚਾਹੀਦਾ ਹੈਗਾ। ਨਰ ਨੇਹੀ ਕਰੇ, ਆਪਣਾ ਜਿਹੜਾ ਮੂਲ ਹੈ ਉਹਦੇ ਨਾਲ ਨਹੀਂ ਕਰਨਾ ਹੈ। ਤੇ ਜਿੰਨਾ ਚਿਰ ਇਹ ਨਿਭਦਾ ਨਹੀਂ ਹੈ, ਜਿੰਨਾ ਚਿਰ ਇਹ ਸੱਚ ਨੂੰ ਸਮਝਣ ਵੱਲ ਨਹੀਂ ਜਾਂਦਾ ਹੈਗਾ, ਉਹਨਾਂ ਚਿਰ ਇਹ ਜਿਹੜਾ ਹੈਗਾ ਇਹ ਮਨ ਜਿਹੜਾ ਹੈਗਾ ਇਹ ਸਾਕਤ ਹੈਗਾ, ਮਨਮੁਖ ਹੈਗਾ। ਧਨ ਜਨਮ ਤਾਹੀ ਕੋ ਗਣੇ, ਕਹਿੰਦੇ ਧਨ ਜਨਮ ਉਹਦਾ ਹੈਗਾ, ਉਹਦਾ ਗਿਣਿਆ ਜਾਂਦਾ ਹੈ। ਮਾਰੇ ਏਕੇ ਤਜ ਜਾਏ ਜਾਣੇ, ਜਿਹੜਾ ਇੱਕ ਨੂੰ ਮਾਰ ਲੈਂਦਾ, ਇੱਕ ਨੂੰ ਮਾਰਨਾ ਭਰਮ ਨੂੰ ਮਾਰਨਾ, ਭਰਮ ਦੇ ਮਾਰਨ ਨਾਲ ਬਾਕੀ ਜਿਹੜਾ ਹੰਕਾਰ ਹੈਗਾ, ਕਾਮ ਕ੍ਰੋਧ ਲੋਭ ਮੋਹ, ਉਹ ਸਾਰੇ ਭੱਜ ਜਾਂਦੇ ਹਨ। ਇਸ ਕਰਕੇ ਆਪਾਂ ਇੱਕੋ ਹੀ ਚੀਜ਼ ਉੱਤੇ ਕੰਮ ਕਰਨਾ ਹੈ, ਉਹ ਗੁਰਬਾਣੀ ਦਾ ਉਪਦੇਸ਼ ਲੈਣਾ ਹੈ, ਉਹਦੀ ਵਿਚਾਰ ਕਰਨੀ ਹੈ। ਕਿਉਂਕਿ ਆਪਾਂ ਵਿਚਾਰ ਨਹੀਂ ਕੀਤੀ, ਆਪਾਂ ਦੂਸਰਿਆਂ ਦੀਆਂ ਸੁਣੀਆਂ ਸੁਣਾਈਆਂ ਗੱਲਾਂ ਪਿੱਛੇ ਲੱਗੇ ਹਾਂ, ਇਸੇ ਕਰਕੇ ਆਪਾਂ ਨੂੰ ਗੁਰਬਾਣੀ ਦੀ ਸਮਝ ਨਹੀਂ ਆ ਰਹੀ। ਪਰ ਜੇ ਆਪਾਂ ਇਹਨੂੰ ਸਮਝਣ ਲੱਗੀਏ ਤਾਂ ਆਪਾਂ ਨੂੰ ਜ਼ਰੂਰ ਇਹਦੀ ਸਮਝ ਲੱਗ ਜਾਏਗੀ। ਆਪਣੇ ਮੂਲ ਨੂੰ ਸੰਬੋਧਨ ਕਰਕੇ ਕਿਹਾ ਗਿਆ, ਬੁੱਧੀ ਕਹਿੰਦੀ ਹੈ ਕਿ ਮਾਧਵੇ ਕਿਆ ਕਹੀਏ ਭਰਮ ਐਸਾ, ਕਹਿੰਦੇ ਕਿੱਦਾਂ ਕਹੀਏ ਕਿ ਭਰਮ ਇੱਦਾਂ ਦਾ ਹੈਗਾ। ਕਿਉਂਕਿ ਭਰਮ ਜਿਹੜਾ ਹੈਗਾ ਉਹ ਸੂਖਸ਼ਮ ਲੈਵਲ, ਉਹ ਵਿਚਾਰਾਂ ਦੇ ਵਿੱਚ ਹੁੰਦਾ, ਅਗਿਆਨਤਾ ਹੁੰਦੀ ਹੈ। ਉਹਨੂੰ ਹੁਣ ਕਿ ਬਾਹਰ ਫੋਟੋ ਬਣਾ ਕੇ ਤਾਂ ਦਿਖਾਇਆ ਨਹੀਂ ਜਾ ਸਕਦਾ ਕਿ ਇੱਦਾਂ ਦਾ ਹੁੰਦਾ ਹੈਗਾ। ਜੈਸਾ ਮਾਨੀਏ ਹੋਏ ਨਾ ਤੈਸਾ, ਕਹਿੰਦੇ ਜਿੱਦਾਂ ਦਾ ਆਪਾਂ ਮੰਨਦੇ ਹਾਂ ਉੱਦਾਂ ਦਾ ਹੁੰਦਾ ਨਹੀਂ ਹੈਗਾ। ਹੁਣ ਜਿੱਦਾਂ ਮਤਲਬ ਇਹ ਹੈ ਕਿ ਜਿਵੇਂ ਆਪਾਂ ਸਰੀਰ ਨੂੰ ਸੱਚ ਮੰਨਦੇ ਹਾਂ, ਆਪਣਾ ਸਰੀਰ ਸੱਚ ਆ ਤਾਂ ਮੇਰੇ ਆਪਣੇ ਮਾਂ ਦਾ, ਪਿਓ ਦਾ, ਭੈਣ ਦਾ, ਭਰਾ ਦਾ, ਸਾਰੀ ਸ੍ਰਿਸ਼ਟੀ ਵਿੱਚ ਜਿਹੜੀ ਕੋਈ ਚੀਜ਼ ਦਿਸਦੀ ਉਹ ਸੱਚ ਹੈਗੀ ਆ, ਪਰ ਇਹ ਸੱਚ ਹੈ ਨਹੀਂ ਗੀ। ਇਹੀ ਸਭ ਤੋਂ ਵੱਡਾ ਭਰਮ ਹੈਗਾ। ਤੇ ਜੇ ਇਹਨੂੰ ਸਮਝਣਾ ਹੈਗਾ, ਜੇ ਤੋਂ ਉੱਪਰ ਉੱਠਣਾ ਹੈਗਾ, ਤਾਂ ਫਿਰ ਆਪਾਂ ਨੂੰ ਇਹ ਸਮਝਣਾ ਪਵੇਗਾ ਵੀ ਜਿਹੜਾ ਕੁਝ ਵੀ ਅੱਖਾਂ ਨਾਲ ਦਿਸਦਾ ਹੈ ਇਹਨਾਂ ਦੇ ਨਾਲ, ਉਹ ਸਾਰੀ ਮਾਇਆ ਹੈਗੀ ਆ। ਵੀ ਜਿਹੜਾ ਇਹਨਾਂ ਅੱਖਾਂ ਤੋਂ ਬਗੈਰ ਦੇਖਣਾ ਹੈ, ਅੱਖਾਂ ਵਾਜੋ ਦੇਖਣਾ ਬਿਨ ਕੰਨਾਂ ਸੁਣਨਾ, ਪੈਰਾਂ ਵਾਜੋ ਚੱਲਣਾ ਬਿਨ ਹੱਥਾਂ ਕਰਨਾ, ਜੀਵਾ ਵਾਜੋ ਬੋਲਣਾ ਇਉਂ ਜੀਵਤ ਮਰਨਾ, ਨਾਨਕ ਹੁਕਮ ਪਛਾਣ ਕੇ ਤੋ ਖਸਮੇ ਮਿਲਣਾ। ਹੁਣ ਆਪਾਂ ਨੂੰ ਦੇਖਣਾ ਪਊਗਾ ਕਿ ਅੱਖਾਂ ਤੋਂ ਬਗੈਰ ਦੇਖਣਾ ਹੈਗਾ ਤੇ ਕੰਨਾਂ ਤੋਂ ਬਗੈਰ ਸੁਣਨਾ ਹੈਗਾ। ਹੁਣ ਜੇ ਗੁਰਬਾਣੀ ਨੂੰ ਆਪਾਂ ਸਮਝਣ ਦੀ ਕੋਸ਼ਿਸ਼ ਕਰੀਏ ਤਾਂ ਗੁਰਬਾਣੀ ਨੂੰ ਆਪਾਂ ਅੱਖਾਂ ਨਾਲ ਦੇਖਦੇ ਹਾਂ ਤੇ ਜਦੋਂ ਬੋਲਦੇ ਉਦੋਂ ਬਾਣੀ ਬਣਦੀ ਹੈਗੀ ਆ, ਪਰ ਅੱਖਾਂ ਨਾਲ ਦੇਖਣ ਵਾਲੀ ਚੀਜ਼ ਹੈਗੀ ਆ। ਤੇ ਜੇ ਉਹਨੂੰ ਸਮਝਣਾ ਹੈ ਤਾਂ ਆਪਾਂ ਨੂੰ ਪੈਰਾਂ ਨਾਲ ਚੱਲਣ ਦੀ ਵੀ ਨਹੀਂ ਲੋੜ ਤੇ ਹੱਥਾਂ ਨਾਲ ਕੁਝ ਕਰਨ ਦੀ ਵੀ ਨਹੀਂ ਲੋੜ। ਕਿਉਂਕਿ ਆਪਾਂ ਗੁਰਦੁਆਰੇ ਵਿੱਚ ਪੈਰਾਂ ਨਾਲ ਚੱਲ ਕੇ ਚਲੋ, ਜਾਂ ਗੱਡੀ 'ਚ ਚੱਲ ਕੇ, ਜਾਂ ਤੁਰ ਕੇ ਕੋਈ ਜਾਂਦਾ ਤਾਂ ਪੈਰਾਂ ਨਾਲ ਚੱਲ ਕੇ ਜਾਂਦਾ, ਗੱਡੀ ਜਾਂਦਾ ਤਾਂ ਵੀ ਗੱਡੀ ਦੇ ਪੈਰ ਯੂਜ਼ ਕਰਦਾ ਹੈਗਾ। ਤੇ ਹੱਥਾਂ ਨਾਲ ਉੱਥੇ ਸੇਵਾ ਕਰਦਾ ਹੈ, ਉਹ ਵੀ ਨਹੀਂ ਕਹਿੰਦੇ ਕਰਨੀ। ਫਿਰ ਕਹਿੰਦੇ ਜੇਬਾ ਬਾਜੋ ਬੋਲਣਾ। ਹੁਣ ਜਿਹੜੀ ਅੰਦਰ ਬੋਲਣ ਸ਼ਕਤੀ ਹੈਗੀ ਆ, ਉਹ ਤੋਂ ਵੀ ਗਾਂ ਦੀ ਗੱਲ ਹੈਗੀ ਆ, ਬੁੱਧੀ ਦੀ ਪਕੜ ਤੋਂ ਪਰੇ ਦੀ ਗੱਲ ਹੈਗੀ ਆ। ਜੇਬਾ ਬਾਝੋ ਬੋਲਣਾ ਇਉਂ ਜੀਵ ਸੁਣਨਾ। ਹੁਣ ਜੀਵ ਦੀ ਮਤਲਬ ਇਹ ਨਹੀਂ ਕਿ ਜੀਵ ਜਿਹੜੀ ਹੈਗੀ ਇਹ ਤੋਂ ਬਗੈਰ ਬੋਲਣਾ। ਜੇਬਾ ਹੈਗਾ ਜਿਹੜੀ ਬੁੱਧੀ ਹੈ, ਅਕਲ, ਉਹ ਤੋਂ ਪਰੇ ਦੀ ਗੱਲ ਹੈ, ਉਹਨੂੰ ਸਮਝਣਾ ਹੈ। ਜੇਬਾ ਬਾਝੋ ਬੋਲਣਾ ਇਉਂ ਜੀਵਤ ਮਰ, ਉਹ ਤੋਂ ਬਗੈਰ ਬੋਲਣਾ ਤਾਂ ਜਾ ਕੇ ਜੀਵਤ ਮਰਨਾ ਹੈਗਾ। ਜਿਉਂਦੇ ਜੀ ਆਪਣੀਆਂ ਇੱਛਾ ਨੂੰ ਤਿਆਗਣਾ ਹੀ ਇਹ ਉਸਦਾ
ਤਿਆਗਣ ਦਾ ਮਤਲਬ ਇਹੀ ਹੈ ਕਿ ਜਿਹਬਾ ਬਾਝੋਂ ਬੋਲਣਾ। ਇਦਾਂ ਸਮਝ ਲਈਏ, ਪਤਾ ਸੌਖਾ ਰਹੇਗਾ। ਨਾਨਕ ਹੁਕਮ ਪਛਾਣ ਕੇ, ਹੁਕਮ ਨੂੰ ਕਹਿੰਦੇ ਪਛਾਣ ਕੇ ਤਾਂ ਖਸਮ ਹੈ। ਖਸਮ ਜਿਹੜਾ ਹੁਕਮ ਨੂੰ ਕਿਹਾ ਹੈ, ਜਿਹੜਾ ਸੱਚ ਉਹ ਸਾਰਿਆਂ ਦਾ ਖਸਮ ਹੈ। ਖਸਮ ਦਾ ਮਤਲਬ ਹੈ ਕਿ ਸਾਰੇ ਉਹਦੇ ਅੰਡਰ ਹਨ, ਜਿਵੇਂ ਉਹਦਾ ਹੁਕਮ ਉਹਦੇ ਅਨੁਸਾਰ ਚੱਲਦੇ ਹਨ। ਹੁਣ ਆਵਾਗਮਨ ਦਾ ਜਿਹੜਾ ਮੂਲ ਕਾਰਨ ਹੈਗਾ ਉਹ ਭਰਮ ਹੀ ਹੈਗਾ। ਭਰਮ ਦੇ ਕਰਕੇ ਹਉਮੈ ਹੈਗੇ, ਹਉਮੈ ਦੇ ਕਰਕੇ ਮੰਨਦਾ ਹੈਗਾ ਮੈਂ ਕੁਛ ਕਰਦਾ ਹੈਗਾ। ਇਹਦੀ ਜਿਹੜੀ ਸੋਚ ਉਹ ਸੱਚ ਨਾਲੋਂ ਅਲੱਗ ਹੈਗੀ, ਉਹਦੇ ਕਰਕੇ ਇਹ ਇੱਥੇ ਫਸਿਆ ਹੈਗਾ। ਹੁਕਮ ਨੂੰ ਪਛਾਣ ਕੇ ਖਸਮ ਨੂੰ ਮਿਲਿਆ ਜਾ ਸਕਦਾ ਹੈ। ਖਸਮ ਦਾ ਮਤਲਬ ਹੈਗਾ ਸ਼ਬਦ ਗੁਰੂ, ਧੁਰ ਕੀ ਬਾਣੀ, ਨਾਮ, ਪਾਰ ਬ੍ਰਹਮ ਪਰਮੇਸ਼ਰ। ਜਿਹੜਾ ਉਹਨਾਂ ਦੀ ਜਿਹੜੀ ਸਾਂਝੀ ਇੱਛਾ ਸ਼ਕਤੀ ਹੈਗੀ ਹੈ, ਜਿਹੜਾ ਹੀ ਉਹਨਾਂ ਦੀ ਸੋਚ ਹੈ, ਜਿਹੜਾ ਗੁਰਬਾਣੀ ਦੇ ਰੂਪ ਵਿੱਚ ਸਾਰੇ ਜਿੰਨਿਆਂ ਦੀ ਵੀ ਬਾਣੀ ਹੈ, ਉਹ ਸਾਰਾ ਹੁਕਮ ਹੈ। ਹੁਕਮ ਦਾ ਉਹਨਾਂ ਨੇ ਬਿਨਾਂ ਕੰਨਾਂ ਤੋਂ ਉਹਨੂੰ ਸੁਣਿਆ ਹੈਗਾ। ਸੁਣਤੇ ਪਨੀਤ ਕਹਤੇ ਪਵਿੱਤ। ਹੁਣ ਉਹ ਪਨੀਤ ਬਾਣੀ ਉਹਨਾਂ ਨੇ ਸੁਣੀ ਸੀ, ਅੱਗੇ ਉਹਨਾਂ ਨੇ ਆਪਾਂ ਨੂੰ ਦੁੱਧ ਬਣਾ ਕੇ ਗੁਰਬਾਣੀ ਦੇ ਰੂਪ ਵਿੱਚ, ਗੁਰਬਾਣੀ ਦਾ ਇਹ ਅੱਖਰੀ ਰੂਪ ਹੈਗਾ ਜਿਹੜਾ ਗੁਰੂ ਗ੍ਰੰਥ ਸਾਹਿਬ ਵਿੱਚ ਹੈਗਾ। ਦ੍ਰਿਸ਼ਟਮਾਨ ਅੱਖਰ ਹੈ ਜੇਤਾ, ਨਾਨਕ ਪਾਰ ਬ੍ਰਹਮ ਨਿਰਲੇਪਾ। ਕਹਿੰਦੇ ਜਿੰਨੇ ਵੀ ਅੱਖਰ ਦੀਦੇ ਹੈਗੇ ਆ, ਜਿਹੜਾ ਪਾਰ ਬ੍ਰਹਮ ਉਹ ਨਿਰਲੇਪ ਹੁੰਦਾ, ਉਹਦੇ ਵਿੱਚ ਨਹੀਂ ਹੁੰਦਾ, ਉਹਦੀ ਜਾਣਕਾਰੀ ਹੈਗੀ। ਜਿਵੇਂ ਕਹਿ ਲਓ ਕਿ ਆਪਾਂ ਕੋਈ ਘੋੜੇ ਤੇ ਲਿਖ ਰਿਹਾ ਹੈਗਾ ਕਿ ਘੋੜੇ ਦੀਆਂ 4 ਲੱਤਾਂ ਹੁੰਦੀਆਂ ਹਨ, ਪੂਛ ਹੁੰਦੀ, ਕੰਨ ਹੁੰਦੀ, ਕੀ ਘੋੜਾ ਜਿਹੜਾ ਉਹਦੇ ਵਿੱਚ ਹੁੰਦਾ ਹੈ। ਇਸੇ ਤਰ੍ਹਾਂ ਗੁਰਬਾਣੀ ਵਿੱਚ ਜਿਹੜਾ ਆਪਣਾ ਮੂਲ ਹੈ, ਹੁਕਮ ਹੈ, ਉਹਦੇ ਬਾਰੇ ਜਾਣਕਾਰੀ ਹੈ, ਉਹਦੇ ਵਿੱਚ ਨਹੀਂ ਹੈਗਾ। ਤੇ ਜੇ ਉਹਦੇ ਵਿੱਚ ਹੋਵੇ ਤਾਂ ਕੋਈ ਉਹਦੀ ਬੇਅਦਬੀ ਨਹੀਂ ਕਰ ਸਕਦਾ। ਜਿਹੜੀ ਬੇਅਦਬੀ ਦੀਆਂ ਗੱਲਾਂ ਕਰਦੇ ਹਨ, ਪਹਿਲਾਂ ਤਾਂ ਜਿਹੜੀਆਂ ਸਤਿਕਾਰ ਕਮੇਟੀਆਂ ਹਨ, ਇਹਨਾਂ ਨੂੰ ਇਹ ਨਹੀਂ ਪਤਾ ਸਤਿਕਾਰ ਕੀ ਹੁੰਦਾ ਹੈ। ਸਤਿਕਾਰ ਜਿਹੜਾ ਗੁਰਬਾਣੀ ਤੇ ਰੁਮਾਲੇ ਚੜਾ ਦੇਣੇ, ਮੱਥਾ ਟੇਕਣਾ, ਇਹਨੂੰ ਗੁਰਬਾਣੀ ਸਤਿਕਾਰ ਨਹੀਂ ਮੰਨਦੀ। ਜੇ ਘਰ ਵਿੱਚ ਕੋਈ ਬਜ਼ੁਰਗ ਹੈਗਾ, ਜੇ ਉਹਦੀ ਆਪਾਂ ਗੱਲ ਹੀ ਨਹੀਂ ਮੰਨਦੇ ਤਾਂ ਆਪਾਂ ਉਹਦਾ ਕਾਹਦਾ ਸਤਿਕਾਰ। ਸਭ ਤੋਂ ਵੱਡਾ ਸਤਿਕਾਰ ਉਹ ਹੁੰਦਾ ਹੈ ਆਪਾਂ ਹੁਕਮ ਵਿੱਚ ਚੱਲੀਏ, ਜੋ ਗੁਰਬਾਣੀ ਕਹਿੰਦੀ ਉਹ ਮੰਨੀਏ, ਤਾਂ ਫਿਰ ਆਪਾਂ ਕਿਸੇ ਦਾ ਵਿਰੋਧ ਨਹੀਂ ਕਰਦੇ। ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ, ਦੂਰ ਪਰਾਇਓ ਮਨ ਕਾ ਬਿਰਹਾ ਤੋਂ ਮੇਲ ਕੀਓ ਮੇਰੇ ਰਾਜਨ। ਇਹ ਸਾਰੇ ਆਪਣੇ ਭੈਣ ਭਰਾ ਹੈ, ਲੜਾਈ ਝਗੜਾ ਤਾਂ ਕਿਸੇ ਦਾ ਹੋ ਹੀ ਨਹੀਂ ਸਕਦਾ। ਲੜਾਈ ਝਗੜਾ ਸਿਰਫ ਆਪਣੀ ਸੋਚ ਕਰਕੇ ਹੈ, ਉਹਦੇ ਕਰਕੇ ਆਪਾਂ ਨਫ਼ਰਤ ਫੈਲਾਈ ਹੈ ਇੱਕ ਦੂਸਰਿਆਂ ਦੇ ਵਿੱਚ, ਉਹਦੇ ਕਰਕੇ ਬਿਨਾਂ ਮਤਲਬ ਤੋਂ ਲੜੀ ਜਾਂਦੇ ਹੈਗੇ ਆ। ਤੇ ਸੁਪਨੇ ਦੀ ਦੁਨੀਆ ਦਾ ਸੁਪਨੇ ਵਿੱਚ ਹੀ ਸਾਰਾ ਕੁਝ ਹੋ ਰਿਹਾ ਹੈਗਾ। ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ, ਅਸ਼ਰਤ ਰਾਜ ਬਿਸ਼ਰਤ ਦੁਖ ਪਾਇਆ, ਸੋਗਤ ਭਈ ਹਮਾਰੀ। ਕਹਿੰਦੇ ਇੱਕ ਰਾਜਾ ਸੀ, ਸਿੰਘਾਸਨ ਤੇ ਪਿਆ ਸੌਂ ਗਿਆ ਤੇ ਸੁਪਨੇ ਦੇ ਵਿੱਚ ਭਿਖਾਰੀ ਬਣ ਗਿਆ। ਤੇ ਅਸ਼ਰਤ ਰਾਜ ਵਿਚਰਤ ਦੁਖ ਪਾਇਆ, ਸੋਗਤ ਭਈ। ਤੇ ਉਹ ਆਪਣੇ ਰਾਜ ਤੋਂ ਵਿਛੜ ਗਿਆ ਤੇ ਦੁੱਖ ਪਾਇਆ। ਤੇ ਇਹੋ ਜਿਹੀ ਗਤੀ ਸਾਡੀ ਹੈਗੀ ਆ, ਕਿਉਂਕਿ ਆਪਾਂ ਸੁਪਨੇ ਨੂੰ ਸੱਚ ਮੰਨਿਆ ਹੋਇਆ ਹੈ, ਸੱਚ ਹੈ ਨਹੀਂਗਾ। ਇਸ ਕਰਕੇ ਜਦੋਂ ਆਪਾਂ ਦੇਖਦੇ, ਸੁਪਨੇ ਦੇ ਵਿੱਚ ਦੇਖਿਆ ਹੋਏਗਾ, ਸੁਪਨੇ ਦੇ ਵਿੱਚ ਜਿਹੜਾ ਆਪਣਾ ਜਦੋਂ ਹੁੰਦੇ ਆ ਤਾਂ ਆਪਣੇ ਜਿਹੜਾ ਇੱਕ ਸਰੀਰ ਤਾਂ ਬੈੱਡ ਉੱਤੇ ਸੁੱਤਾ ਹੁੰਦਾ, ਇੱਕ ਬਾਹਰ ਤੁਰਿਆ ਫਿਰਦਾ ਨਜ਼ਰ ਆਉਂਦਾ ਹੈ, ਬਿਲਕੁਲ ਸਿਮਿਲਰ ਇਸ ਸਰੀਰ ਦੇ ਨਾਲ ਜਿੱਦਾਂ ਦਾ ਇਹ ਸਰੀਰ ਹੈਗਾ। ਇਸ ਕਰਕੇ ਉਹ ਸੁਪਨੇ ਵਿੱਚ ਜਦੋਂ ਵਿਅਕਤੀ ਹੁੰਦਾ, ਉਹਨੂੰ ਸੁਪਨਾ ਸੱਚ ਲੱਗਦਾ ਹੁੰਦਾ ਹੈ। ਕੋਈ ਗੱਡੀ ਚਲਾਉਂਦਾ ਹੈ, ਕੋਈ ਗੋਲੀਆਂ ਚਲਾਈ ਜਾਂਦਾ ਹੈ, ਜਿੱਦਾਂ ਦੀ ਵੀ ਕਿਸੇ ਦੀ ਇਮੈਜੀਨੇਸ਼ਨ ਹੁੰਦੀ ਉਹਦੇ ਵਿੱਚ ਭੱਜਿਆ ਫਿਰਦਾ ਹੁੰਦਾ, ਪਰ ਉਹ ਸੱਚ ਨਹੀਂ ਹੁੰਦਾ ਹੈਗਾ। ਤੇ ਇਸ ਤਰ੍ਹਾਂ ਜਿਹੜਾ ਭਰਮ ਹੈਗਾ, ਭਰਮ ਦੇ ਕਰਕੇ ਆਪਾਂ ਆਪਣੇ ਆਪ ਨੂੰ ਅਬਿਨਾਸੀ ਤੋਂ ਆਪਾਂ ਇਹ ਨਾਸਵੰਤ ਸਰੀਰ ਮੰਨ ਲਿਆ। ਆਪਣੇ ਆਪ ਨੂੰ ਸੁਪਨੇ ਦੇ ਕਰਕੇ ਆਪਾਂ ਇਹ ਸਰੀਰ ਮੰਨਿਆ ਹੋਇਆ ਹੈ ਤੇ ਸਰੀਰ ਇਹ ਨਾਸ਼ਵੰਤ ਹੈਗਾ। ਜੇ ਇਹਨੂੰ ਸੂਖਸ਼ਮ ਰੂਪ ਵਿੱਚ ਸਮਝਣਾ ਹੈ ਤਾਂ ਜਿਹੜਾ ਆਪਾਂ ਗਿਆਨ ਲਿਆ ਹੈ ਉਹ ਸਾਰੀ ਅਗਿਆਨਤਾ ਹੈ, ਦੁਰਮਤ ਹੈ, ਨਾਸ ਹੋਣ ਵਾਲੀ ਚੀਜ਼ ਹੈਗੀ ਆ। ਤੇ ਜਿਹੜਾ ਸੱਚ ਹੈ ਉਹ ਨਾਸ ਨਹੀਂ ਹੁੰਦਾ। ਸੱਚ ਪੁਰਾਣਾ ਹੋਵੇ ਨਾ ਹੀ ਸੀਤਾ ਕਦੇ ਨਾ ਪਾਟੇ। ਹੁਣ ਜਿਹੜਾ ਸੱਚ ਉਹ ਪੁਰਾਣਾ ਨਹੀਂ ਹੁੰਦਾ ਤੇ ਉਹਨੂੰ ਸੀਣ ਦੀ ਲੋੜ ਨਹੀਂ ਪੈਂਦੀ ਹੈਗੀ। ਜਿਹੜਾ ਸੱਚ ਨਾਲ ਜੁੜਿਆ ਹੈਗਾ ਉਹ ਸੱਚ ਸਰੂਪੇ ਹੋ ਜਾਂਦਾ ਹੈ, ਪਰ ਜਿਹੜਾ ਝੂਠ ਨਾਲ ਜੁੜਿਆ ਹੁੰਦਾ ਝੂਠ। ਹੁਣ ਜੇ ਝੂਠ ਤੁਸੀਂ ਇੱਕ ਕਹਿੰਦੇ ਨੇ, ਇੱਕ ਝੂਠ ਬੋਲੋ ਤੇ 100 ਹੋਰ ਝੂਠ ਬੋਲਣੇ ਪੈਂਦੇ ਹਨ। ਇਸ ਕਰਕੇ ਜਿਹੜੇ ਲੋਕ ਝੂਠ ਬੋਲਦੇ ਹਨ ਉਹਨਾਂ ਨੂੰ ਪਤਾ ਹੈ ਵੀ ਇੱਕ ਝੂਠ ਨੂੰ ਛੁਪਾਉਣ ਦੇ ਲਈ ਕਈ ਵਾਰ ਤੁਹਾਨੂੰ ਕਿੰਨੇ ਝੂਠ ਬੋਲਣੇ ਪੈਂਦੇ ਹਨ। ਪਰ ਜੇ ਸੱਚ ਬੋਲੋ ਤਾਂ ਅਗਲਾ ਤੁਹਾਨੂੰ ਸ਼ਾਇਦ ਮਾਫ ਵੀ ਕਰ ਦੇਵੇ, ਪਰ ਝੂਠ ਇੰਨੇ ਬੋਲਣ ਦੇ ਕਰਕੇ ਹੀ ਵਿਅਕਤੀ ਜਿਹੜਾ ਇਹ ਪਰੇਸ਼ਾਨ ਰਹਿੰਦਾ ਹੈ। ਹੁਣ ਭਰਮ ਦੇ ਕਰਕੇ ਹੀ ਇਹਦਾ ਆਵਣ ਜਾਣ ਜਿਹੜਾ ਮੁੱਕਦਾ ਨਹੀਂ ਹੈਗਾ, ਪਰ ਅਸਲ ਵਿੱਚ ਗੁਰਬਾਣੀ ਅਨੁਸਾਰ ਇਹ ਹੈਗਾ, ਆਵਣ ਜਾਣ ਕਦੇ ਨਾ ਚੁੱਕੇ, ਮਾਇਆ ਮੋਹ ਪਿਆਰ, ਮਾਇਆ ਮੋਹ ਸਭ ਦੁੱਖ ਹੈ, ਖੋਟਾ ਇਹੋ ਵਪਾਰਾ।
ਹੁਣ ਜਿਹੜਾ ਆਉਣਾ ਜਾਣਾ ਹੈਗਾ, ਇਹ ਕਦੇ ਵੀ ਮੁੱਕਦਾ ਨਹੀਂ ਹੈ, ਕਿਉਂਕਿ ਮਾਇਆ ਨਾਲ ਪਿਆਰ ਹੈ। ਤੇ ਇਹ ਮਾਇਆ ਮੋਹ ਸਾਰਾ ਦੁੱਖ ਹੈਗਾ, ਤੇ ਖੋਟਾ ਇਹ ਵਪਾਰ, ਇਹ ਖੋਟਾ ਵਪਾਰ ਹੈਗਾ। ਭਰਮ ਦਾ ਵਪਾਰ ਜਿਹੜਾ ਹੈਗਾ ਨਾ, ਇਹ ਖੋਟਾ ਹੈਗਾ। ਹੁਕਮ ਬੂਝੇ ਸੋ ਸੇਵਕ ਕਹੀਏ, ਬੁਰਾ ਭਲਾ ਦੋਇ ਸੰਸਰ ਸਹੀਏ। ਹਉਮੈ ਜਾਏ ਤਾਂ ਏਕੋ ਬੂਝੇ, ਸੋ ਗੁਰਮੁਖ ਸਹਿਜ ਸਮਾਇਂਦਾ। ਜਿਹੜਾ ਹੁਕਮ ਨੂੰ ਬੁੱਝਦਾ ਹੈ ਉਹਨੂੰ ਸੇਵਕ ਕਿਹਾ ਜਾਂਦਾ ਹੈ, ਉਹੀ ਅਸਲੀ ਸੇਵਕ ਹੁੰਦਾ ਹੈ। ਕਿ ਬੁਰਾ ਭਲਾ ਦੋਇ ਸੰਸਰ ਸੀ, ਉਹ ਬੁਰਾ ਚਾਹੇ ਚੰਗਾ ਹੁੰਦਾ ਹੈ, ਤੇ ਚਾਹੇ ਬੁਰਾ ਹੁੰਦਾ ਹੈ, ਚਾਹੇ ਭਲਾ ਹੁੰਦਾ ਹੈ, ਦੋਨਾਂ ਨੂੰ ਬਰਾਬਰ ਮੰਨਦਾ ਹੈਗਾ। ਹਉਮੈ ਜਾਏ ਤਾਂ ਇੱਕ, ਜੇ ਹਉਮੈ ਚਲੇ ਜਾਵੇ ਤਾਂ ਇੱਕ ਦੀ ਸਮਝ ਆਉਂਦੀ ਹੈ। ਸੋ ਗੁਰਮੁਖ ਸਹਿਜ ਸਮਾਇਦਾ, ਉਹ ਫਿਰ ਗੁਰਮੁਖ ਹੋ ਜਾਂਦਾ ਹੈ, ਉਹਦੀ ਜਾਗਰਤ ਅਵਸਥਾ ਹੋ ਜਾਂਦੀ ਹੈ, ਤੇ ਉਹ ਫਿਰ ਸਹਿਜ ਵਿੱਚ ਸਮਾਉਂਦਾ। ਸਹਿਜ ਵਿੱਚ ਸਮਾਉਣ ਦਾ ਮਤਲਬ ਹੈਗਾ ਜਾਗਤੇ ਕੋ ਜਾਗਤਾ ਮਿਲੇ, ਮੂਏ ਕੋ ਮੂਆ। ਹੁਣ ਜਾਗਦਾ ਜਿਹੜਾ ਸਤਿਗੁਰ ਜਾਗਦਾ ਹੈ ਦੇਵ, ਭੁੱਲੀ ਮਾਲਨੀ ਇਹ ਦੇਵ। ਹੁਣ ਪਹਿਲਾਂ ਤਾਂ ਸੁਪਨੇ ਦੇ ਕਰਕੇ ਸੁੱਤਾ ਪਿਆ ਸੀ, ਤੇ ਆਪਣਾ ਰਾਜ ਇਹਦਾ ਖੁੱਸ ਗਿਆ ਸੀਗਾ, ਤੇ ਭਿਖਾਰੀ ਸਮਝਦਾ ਸੀ। ਪਰ ਜਦੋਂ ਇਹਨੂੰ ਸਮਝ ਪਈ ਕਿ ਤੂੰ ਤਾਂ ਭਿਖਾਰੀ ਨਹੀਂ, ਤੂੰ ਤਾਂ ਰਾਜਾ ਸੀਗਾ, ਤੇ ਸੁਪਨੇ ਵਿੱਚ ਸੌਂ ਗਿਆ ਸੀਗਾ। ਫਿਰ ਇਹ ਆਪਣੇ ਅਵਿਨਾਸੀ ਰਾਜ ਨੂੰ ਲੈਣ ਦੇ ਲਈ ਜਾਗਰਤ ਹੋ ਜਾਂਦਾ ਹੈ, ਜਾਗ ਪੈਂਦਾ ਹੈ, ਤੇ ਹੁਕਮ ਅਨੁਸਾਰੀ ਹੋ ਜਾਂਦਾ ਹੈ। ਤੇ ਜਿਨ੍ਹਾਂ ਦਾ ਹੁਕਮ ਹੈ ਉਹ ਵੀ ਜਾਗਦੇ ਆ, ਤੇ ਇਹ ਵੀ ਜਾਗ ਜਾਂਦਾ ਹੈ, ਤੇ ਇਸ ਕਰਕੇ ਇਹਨਾਂ ਦੀ ਜਿਹੜੀ ਸੋਚ ਇੱਕ ਹੋ ਜਾਂਦੀ ਹੈ, ਤੇ ਸੱਚ ਦੇ ਨਾਲ ਇਹਦਾ ਮਿਲਾਪ ਹੋ ਜਾਂਦਾ ਹੈ। ਹੁਣ ਜਿਹੜਾ ਸੰਸਾਰ ਹੈਗਾ, ਇਹ ਮਨ ਮੇਰਿਆ ਆਵਾ ਗੁਣ ਸੰਸਾਰ, ਅੰਤ ਸੱਚ ਨਿਬੇੜਾ ਰਾਮ। ਆਪੇ ਸੱਚਾ ਬਖਸ਼ ਲੈ, ਫਿਰ ਹੋਏ ਨਾ ਫੇਰਾ ਰਾਮ। ਫਿਰ ਹੋਏ ਨਾ ਫੇਰਾ, ਅੰਤ ਸੱਚ ਨਿਬੇੜਾ, ਗੁਰਮੁਖ ਮਿਲੇ ਵਡਿਆਈ। ਹੁਣ ਜਿਹੜਾ ਭਰਮ ਹੈਗਾ, ਭਰਮ ਦੇ ਕਰਕੇ ਇਹਨੂੰ ਹਉਮੈ ਹੈਗੀ, ਹਉਮੈ ਦੇ ਕਰਕੇ ਇਹਦੇ ਅੰਦਰ ਦੁਵਿਧਾ ਹੈਗੀ, ਦੁਵਿਧਾ ਦੇ ਕਰਕੇ ਇਹ ਸਾਰਾ ਸੰਸਾਰ ਹੈਗਾ। ਹੁਣ ਕਹਿੰਦੇ ਕਿ ਇਹ ਮਨ ਮੇਰਿਆ, ਇਹ ਜਿਹੜਾ ਸੰਸਾਰ ਹੈ ਆਵਾਗੁਣ ਹੈ, ਮਾਇਆ ਦਾ ਜਿਹੜੀ ਆਤਮਾ ਹੈ ਉਹਦਾ ਆਉਣਾ ਜਾਣਾ ਹੈਗਾ, ਪਰ ਨਿਬੇੜਾ ਤਾਂ ਹੋਣਾ, ਅੰਤ ਸੱਚ ਨਿਬੇੜਾ ਰਾਮ। ਐਂਡ ਦੇ ਵਿੱਚ ਜਿਹੜਾ ਨਿਬੇੜਾ ਹੋਣਾ, ਇਹ ਆਪਣੇ ਰਾਮ ਨੇ, ਤੇਰੇ ਜਿਹੜਾ ਮੂਲ ਹੈ ਉਹਨੇ ਨਿਬੇੜਾ ਕਰਨਾ, ਉਹ ਤੋਂ ਸੱਚ ਦੀ ਸਮਝ ਆਉਣੀ ਹੈ। ਤੇ ਜੇ ਆਪਾਂ ਧਿਆਨ ਬਾਹਰ ਮੁਖੀ ਰੱਖਿਆ ਤਾਂ ਨਿਬੇੜਾ ਨਹੀਂ ਹੋਣਾ, ਤੇ ਸੰਸਾਰ ਦੇ ਆਵਾਗੁਣ 'ਚ ਫਸੇ ਰਹਾਂਗੇ। ਪਰ ਜੇ ਆਪਣਾ ਧਿਆਨ ਅੰਤਰਮੁਖੀ ਕਰਾਂਗੇ, ਗੁਰਬਾਣੀ ਦੇ ਉਪਦੇਸ਼ ਨੂੰ ਸਮਝਣ ਵਿੱਚ ਲਾਵਾਂਗੇ, ਤਾਂ ਫਿਰ ਜਿਹੜਾ ਆਪਣਾ ਮੂਲ ਹੈ ਰਾਮ ਹੈਗਾ, ਸਭੇ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰਹੇ, ਉਹਦੇ ਨਾਲ ਸ਼ਬਦ ਵਿਚਾਰ ਕਰਾਂਗੇ ਤਾਂ ਨਿਬੇੜਾ ਹੋ ਸਕਦਾ ਹੈ। ਫਿਰ ਕਹਿੰਦੇ ਜੇ ਉਹਦੇ ਨਾਲ ਸ਼ਬਦ ਦੀ ਵਿਚਾਰ ਕਰਾਂਗੇ, ਉਹਦਾ ਗਿਆਨ ਲਵਾਂਗੇ, ਆਪੇ ਸੱਚਾ ਬਖਸ਼ ਲੈ। ਉਹ ਸੱਚਾ ਜਿਹੜਾ ਹੈਗਾ ਪਰਮੇਸ਼ਰ ਹੈਗਾ, ਫਿਰ ਇਹਨੂੰ ਬਖਸ਼ ਲੈਂਦਾ ਹੈ। ਫਿਰ ਇਹਦਾ ਦੁਬਾਰਾ ਫੇਰਾ ਨਹੀਂ ਹੁੰਦਾ, ਫਿਰ ਦੁਬਾਰਾ ਮੁੜ ਕੇ ਜਨਮ ਮਰਨ ਦੇ ਚੱਕਰ ਵਿੱਚ ਨਹੀਂ ਪੈਂਦਾ। ਫਿਰ ਹੋਏ ਨਾ ਫੇਰਾ, ਅੰਤ ਸੱਚ ਨਿਬੇੜਾ, ਗੁਰਮੁਖ ਮਿਲੇ ਵਡਿਆਈ। ਗੁਰਮੁਖ ਦਾ ਮਤਲਬ ਹੁੰਦਾ ਗਿਆਨ ਵਾਲਾ ਮੁਖ, ਹੁਕਮ ਅਨੁਸਾਰੀ ਮੁਖ, ਗੁਰਬਲ ਮੁਖ। ਹੁਣ ਜਦੋਂ ਆਪਣਾ ਮੁਖ ਤਾਂ ਸਾਰਾ ਦਿਹਾੜੀ ਮਾਇਆ ਵਾਲੇ ਰਹਿੰਦਾ ਹੈਗਾ, ਤੇ ਆਪਾਂ ਆਪਣੇ ਆਪ ਨੂੰ ਫਿਰ ਵੀ ਗੁਰਮੁਖ ਕਹਾਈ ਜਾਂਦੇ ਹਨ। ਅਸਲ 'ਚ ਗੁਰਮੁਖ ਉਹ ਹੈ ਜਿਹੜਾ ਗੁਰ ਕੀ ਸੇਵਾ ਸ਼ਬਦ ਵਿਚਾਰ ਕਰਦਾ, ਹੁਕਮ ਅਨੁਸਾਰੀ ਬੰਦਾ ਹੈ, ਉਹ ਗੁਰਮੁਖ ਹੈਗਾ, ਉਹ ਗੁਰਮੁਖੀ ਬੁੱਧੀ ਹੈਗੀ ਆ। ਤੇ ਜਿਹੜਾ ਸੰਸਾਰ ਦਿਹਾੜੀ ਮਾਇਆ ਦੀਆਂ ਗੱਲਾਂ ਕਰਦਾ ਉਹ ਤਾਂ ਮਨਮੁਖ ਹੈ, ਉਹ ਤਾਂ ਕੱਪੜੇ ਪਾਉਣ ਨਾਲ ਥੋੜ੍ਹਾ ਕੋਈ ਗੁਰਮੁਖ ਬਣ ਜਾਣਾ ਹੈ। ਇਸ ਕਰਕੇ ਗੁਰਮੁਖ ਨੂੰ ਕਹਿੰਦੇ ਵਡਿਆਈ ਮਿਲਦੀ ਹੈ, ਤੇ ਉਹਦਾ ਦੁਬਾਰਾ ਮੁੜ ਕੇ ਫੇਰਾ ਨਹੀਂ ਪੈਂਦਾ। ਤੇ ਇਸ ਤਰ੍ਹਾਂ ਸੱਚ ਨੂੰ ਸਮਝਣ ਨਾਲ, ਹੁਕਮ ਨੂੰ ਸਮਝਣ ਦੇ ਨਾਲ ਨਿਬੇੜਾ ਹੁੰਦਾ ਹੈ। ਸਾਚੇ ਰੰਗ ਰਾਤੇ, ਸਹਿਜੇ ਮਾਤੇ, ਸਹਿਜੇ ਰਹੇ ਸਮਾਈ। ਸੱਚਾ ਮਨ ਭਾਇਆ, ਸੱਚ ਵਸਾਇਆ, ਸ਼ਬਦ ਰਤੇ ਅੰਤ ਨਿਬੇਰਾ। ਨਾਨਕ ਨਾਮ ਰਤੇ ਸੇ ਸੱਚ ਸਮਾਣੇ, ਬਹੁਰ ਨਾ ਭਾਵ ਜਲ ਫੇਰਾ। ਹੁਣ ਭਾਵ ਜਲ ਇਹ ਜਿਹੜਾ ਸਾਰਾ ਸੰਸਾਰ ਹੈਗਾ, ਭਾਵ ਜਲ ਇਸ ਕਰਕੇ ਹੈਗੇ ਕਿ ਇੱਥੇ ਜਿਹੜਾ ਹੈਗਾ ਕਦੀ ਕੋਈ ਖਬਰ ਆਉਂਦੀ ਹੈ, ਕਦੀ ਕੋਈ ਖਬਰ ਆਉਂਦੀ ਹੈ, ਮਨ ਜਿਹੜਾ ਸ਼ਾਂਤ ਰਹਿੰਦਾ ਹੈਗਾ। ਪਰ ਜਿਹੜੇ ਸੱਚੇ ਦੇ ਰੰਗ ਵਿੱਚ ਰਾਤੇ ਦਾ ਮਤਲਬ ਹੁੰਦਾ ਰੰਗ ਵਿੱਚ ਰੰਗਿਆ ਜਾਣਾ, ਜਿਹੜਾ ਹੁਕਮ ਅਨੁਸਾਰ ਹੀ ਹੈਗਾ, ਸ਼ਬਦ ਦੀ ਵਿਚਾਰ ਕਰਦਾ ਹੈਗਾ। ਹੁਣ ਕਹਿੰਦੇ ਨੇ ਕਿ ਫਲਾਣੇ ਦੇ ਰੰਗ ਵਿੱਚ ਰਤਿਆ ਗਿਆ, ਰੰਗ ਵਿੱਚ ਰਤਨ ਦਾ ਮਤਲਬ ਜਿੱਦਾਂ ਦਾ ਸੁਭਾਅ ਉਹਦਾ, ਅਸੀਂ ਆਪਣਾ ਸੁਭਾਅ ਵੀ ਉੱਦਾਂ ਦਾ ਕਰ ਲਿਆ। ਪਰ ਜਿਹੜੇ ਹੁਣ ਸੱਚ ਦੇ ਰੰਗ ਵਿੱਚ ਰਤੇ ਜਾਂਦੇ ਹਨ, ਉਹ ਸਹਿਜੇ ਮਾਤੇ, ਉਹ ਉਹਨਾਂ ਦੀ ਜਾਗਰਤ ਅਵਸਥਾ ਹੋ ਜਾਂਦੀ ਆ, ਫਿਰ ਉਹ ਦੀਵਾਨੇ ਹੋ ਜਾਂਦੇ ਸੱਚ ਦੇ, ਮਾਤੇ, ਉਹਨਾਂ ਦੀ ਮੱਤ ਫਿਰ ਜਿਹੜੀ ਉਹ ਮੱਤ ਵਾਲੇ ਬਣ ਜਾਂਦੇ, ਸੱਚ ਦੇ ਰੰਗ ਵਾਲੀ, ਜਿਹੜਾ ਗੁਰੂ ਹੁਕਮ ਦੀ ਜਾਣਕਾਰੀ ਵਾਲੇ ਬਣ ਜਾਂਦੇ ਹਨ। ਸਹਿਜੇ ਰਹੇ ਸਮਾਏ, ਉਹ ਚੇਤਨ ਹੋ ਜਾਂਦੇ ਹਨ ਤੇ ਸੱਚ ਵਿੱਚ ਸਮਾਏ ਰਹਿੰਦੇ ਹਨ। ਹੁਣ ਤਿੰਨ ਲੋਕ ਵਿੱਚ ਜਿਹੜਾ ਬੰਦ ਹੈਗਾ, ਉਹਦਾ ਜਿਹੜਾ
ਮੂਲ ਹੈਗਾ ਉਹ ਭਰਮ ਹੈਗਾ, ਭਰਮ ਜੜ ਹੈਗਾ, ਉਹ ਜੜ ਗਿਆਨ ਉਹਨਾਂ ਕੋਲ ਹੈ, ਜੜ ਬੁੱਧੀ ਹੈਗੀ ਹੈ। ਸੱਚ ਵੱਲੋਂ ਅਗਿਆਨਤਾ ਹੈ, ਸੱਚ ਵੱਲੋਂ ਅਚੇਤ ਹੁੰਦੇ ਆ। ਚੇਤਨ ਉਹ ਹੈ ਜਿਹਨੂੰ ਹੁਕਮ ਦੀ ਸਮਝ ਹੈ, ਹੁਕਮ ਅਨੁਸਾਰ ਹੀ ਹੈ, ਉਹ ਚੇਤਨ ਹੈ। ਪਰ ਜਿੰਨਾ ਚਿਰ ਉਹ ਭਰਮ ਦੇ ਵਿੱਚ ਫਸਿਆ ਹੈ, ਉਹਨਾਂ ਚਿਰ ਆਪਣੇ ਆਪ ਨੂੰ ਸਰੀਰ ਸਮਝਦਾ ਹੈਗਾ। ਤੇ ਇਸੇ ਕਰਕੇ ਭਰਮ ਦਾ ਅੰਡਾ ਜਿਹੜਾ ਇਹ ਤਿੰਨ ਲੋਕ ਭਰਮ ਦੇ ਅੰਡੇ ਵਿੱਚ ਹੈਗੇ। ਸੱਚਾ ਮਨ ਭਾਇਆ ਸੱਚ ਵਸਾਇਆ, ਸ਼ਬਦ ਰਤੇ ਅੰਤ ਨਵੇਰਾ। ਜਦੋਂ ਸੱਚਾ ਮਨ ਦੇ ਵਿੱਚ ਭਾਇਆ ਦਾ ਮਤਲਬ ਚੰਗਾ ਲੱਗਿਆ, ਫਿਰ ਅੰਦਰ ਸੱਚ ਵਸਾ ਲੈਂਦਾ ਹੈ ਜਾਂ ਸੱਚ ਵਸ ਜਾਂਦਾ ਹੈ। ਸ਼ਬਦ ਰਤੇ ਅੰਤ ਨਵੇਰਾ, ਫਿਰ ਹੁਕਮ ਦੇ ਵਿੱਚ ਰਤੇ ਰਹਿੰਦੇ ਹਨ, ਹੁਕਮ ਅਨੁਸਾਰ ਹੀ ਰਹਿੰਦੇ ਹਨ। ਇਸ ਤਰ੍ਹਾਂ ਨਿਬੇੜਾ ਹੋਣਾ ਹੈ, ਜਿਹੜਾ ਹੁਕਮ ਵਿੱਚ ਚੱਲੇਗਾ ਉੱਦਾਂ ਕਿਸੇ ਦਾ ਨਿਬੇੜਾ ਨਹੀਂ ਹੋਣਾ। ਨਾਨਕ ਨਾਮ ਰਤੇ ਸੇ ਸੱਚ ਸਮਾਣੇ, ਜਿਹੜੇ ਨਾਮ ਵਿੱਚ ਰਤੇ ਜਾਂਦੇ ਹਨ, ਜਿਨ੍ਹਾਂ ਨੂੰ ਨਾਮ ਦੀ ਸਮਝ ਆ ਜਾਂਦੀ ਹੈ, ਉਹ ਸੱਚ ਵਿੱਚ ਸਮਾ ਜਾਂਦੇ ਹਨ। ਬਹੁਰ ਨ ਭਵਜਲ ਫੇਰਾ, ਉਹਨਾਂ ਦਾ ਦੁਬਾਰਾ ਫਿਰ ਫੇਰਾ ਨਹੀਂ ਹੁੰਦਾ। ਇਸ ਕਰਕੇ ਜਿਹੜਾ ਸੰਸਾਰੀ ਮੋਹ ਤਿਆਗਣਾ, ਸੱਚ ਨਾਲ ਮੋਹ ਪੈਦਾ ਕਰਨਾ ਹੈਗਾ। ਤੇ ਜਿਹੜਾ ਕਰ ਲੈਂਦਾ ਹੈ ਤੇ ਫਿਰ ਹੁਕਮ ਅਨੁਸਾਰ ਹੀ ਹੋ ਜਾਂਦਾ, ਹੁਕਮੀ ਬੰਦਾ ਹੋ ਜਾਂਦਾ ਹੈ। ਇਸ ਕਰਕੇ ਜਿਹੜਾ ਭਰਮ ਹੈਗਾ, ਭਰਮ ਦੇ ਵਿੱਚ ਜਿੰਨਾ ਚਿਰ ਆਪਾਂ ਹੁੰਦੇ, ਆਪਾਂ ਨੂੰ ਸਭ ਕੁਛ ਜਿਹੜਾ ਹੈਗਾ ਉਹ ਸਹੀ ਲੱਗਦਾ, ਸੱਚਾ ਲੱਗਦਾ। ਆਪਾਂ ਨੂੰ ਇਹ ਲੱਗਦਾ ਜਿਵੇਂ ਸ਼ੁਰੂ ਵਿੱਚ ਕਿਸੇ ਵੀ ਬੰਦੇ ਨੂੰ ਕੋਈ ਅੰਮ੍ਰਿਤ ਛਕਦਾ ਹੈ, ਅੰਮ੍ਰਿਤ ਨੇ ਉਹਨੂੰ ਪੌਲ ਕਹਿੰਦੇ, ਜਿਹੜਾ ਪੌਲ ਛਕਦਾ ਹੈ ਉਹਨੂੰ ਲੱਗਦਾ ਮੈਂ ਹੁਣ ਗੁਰੂ ਵਾਲਾ ਬਣ ਗਿਆ। ਬਾਕੀ ਸਾਰੇ ਉਹਨੂੰ ਲੱਗਦੇ ਵੀ ਨਿਗੁਰੇ ਹੀ ਹੈਗੇ, ਪਰ ਉਹ ਭਰਮ ਦੇ ਕਰਕੇ ਲੱਗਦਾ। ਅਸਲ ਵਿੱਚ ਉਹ ਗੱਲ ਜਿਹੜੀ ਅਸਲੀ ਗੱਲ ਜਿਹੜੀ ਉਹ ਤਾਂ ਸਮਝ ਹੀ ਨਹੀਂ, ਅਜੇ ਤਾਂ ਦਾਖਲਾ ਲਿਆ ਹੈਗਾ। ਕਿਉਂਕਿ ਗੁਰਬਾਣੀ ਦਾ ਵਚਨ ਹੈ, ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਦੇ ਦੁੱਖ ਦੇਉ ਨਾਮ ਸੰਤੋਖੀਆ, ਉਤਰੇ ਮਨ ਕੀ ਭੁੱਖ। ਹੁਣ ਮਨ ਦੀ ਭੁੱਖ ਜਿਹੜੀ ਹੈਗੀ ਆ, ਉਹ ਸੱਚ ਦੇ ਗਿਆਨ ਨਾਲ ਉਤਰਨੀ ਹੈਗੀ ਆ। ਤੇ ਸੱਚ ਦਾ ਗਿਆਨ ਤਾਂ ਅਜੇ ਲਿਆ ਨਹੀਂ, ਅਜੇ ਤਾਂ ਪੌਲ ਹੀ ਲਈ ਹੈ। ਪੌਲ ਲੈ ਕੇ 5 ਬਾਣੀਆਂ ਦਾ ਪਾਠ ਹੀ ਕਰਦਾ, ਉਹ ਵੀ ਸਿਰਫ ਜਿਵੇਂ ਦੱਸਿਆ ਉੱਦਾਂ ਕਰਦਾ ਹੈ। ਪਰ ਸ਼ਬਦੀ ਵਿਚਾਰ ਜਿੰਨਾ ਚਿਰ ਨਹੀਂ ਸ਼ੁਰੂ ਹੋਈ, ਉਨਾ ਚਿਰ ਸੱਚ ਤੋਂ ਆਪਾਂ ਬਹੁਤ ਦੂਰ ਹੈ। ਜੇ ਸੱਚ ਤੱਕ ਪਹੁੰਚਣਾ ਹੈ ਤੇ ਫਿਰ ਆਪਾਂ ਨੂੰ ਸੱਚ ਦੇ ਇਲਾਵਾ ਹੋਰ ਕਿਸੇ ਚੀਜ਼ ਵਿੱਚ ਇੱਛਾ ਨਹੀਂ ਰੱਖਣੀ ਹੈ। ਜਿਹੜਾ ਇੱਦਾਂ ਕਰਦਾ ਹੈਗਾ, ਉਹਨੂੰ ਪਰਮੇਸ਼ਰ ਉੱਤੇ ਕਿਰਪਾ ਕਰਦਾ ਹੈ ਤੇ ਉਹਨੂੰ ਇਸ ਚੀਜ਼ ਦੀ ਸਮਝ ਆ ਜਾਂਦੀ ਹੈ। ਤੇ ਫਿਰ ਉਹ ਜਿਵੇਂ ਪਰਮੇਸ਼ਰ ਬੁਲਾਉਂਦਾ ਹੈ, ਬੋਲਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।